सत श्री अकाल संजा स्पैशल देख रहे हो तुसी, मैं हाँ हरपिंदर सिंह। अज इस खास पेशकश दे विच गल करांगे संगरूर दे पिंड पुटाल कलां दी। इस पिंड दे वल्लों अपनी वक्री मिसाल पेश कीती गई है। पुटाल कलां पिंड नूं केंद्र दे वल्लों सन्मानित किया जाना है। पंचायत दे वल्लों कीते गए चंगे कारजां दे कारण पिंड दा नाम देश अते दुनिया दे विच रोशन हो चुकिया है। कहिंदे ने जेकर नीयतां चंगीआं होण तां हर काम आसान हो सकदा है। ਇਹ ਤਸਵੀਰਾਂ ਦੇਖਣ ਨੂੰ ਇੰਜ ਲੱਗ ਰਹੀਆਂ ਜਿਵੇਂ ਕੋਈ ਸ਼ਹਿਰ ਹੋਵੇ, ਪਰ ਇਹ ਸ਼ਹਿਰ ਤਾਂ ਨਹੀਂ। ਦੇਖਣ ਵਾਲਾ ਇੱਕ ਵਾਰ ਭੁਲੇਖਾ ਜ਼ਰੂਰ ਖਾ ਜਾਂਦਾ ਹੈ। ਇਹ ਪੰਜਾਬ ਦਾ ਪਿੰਡ ਪੁਟਾਲ ਕਲਾਂ ਹੈ, ਜੋ ਸੰਗਰੂਰ ਜ਼ਿਲ੍ਹੇ 'ਚ ਲਹਿਰਾ ਗਾਗਾ ਤੋਂ ਕਰੀਬ 7 ਕਿਲੋਮੀਟਰ ਦੂਰ ਹੈ। ਇਸ ਪਿੰਡ ਨੂੰ ਕੇਂਦਰੀ ਪੇਂਡੂ ਵਿਕਾਸ ਤੇ ਪੰਚਾਇਤ ਮੰਤਰਾਲੇ ਵੱਲੋਂ ਅਵਾਰਡ ਮਿਲਣ ਜਾ ਰਿਹਾ ਹੈ। ਪੰਚਾਇਤ ਦਿਵਸ ਮੌਕੇ ਦੀਨ ਦਿਆਲ ਉਪਾਧਿਆ ਅਵਾਰਡ ਨਾਲ ਪਿੰਡ ਦੀ ਪੰਚਾਇਤ ਨੂੰ ਸਨਮਾਨਿਤ ਕੀਤਾ ਜਾਵੇਗਾ। ਇਹ ਤਕਰੀਬਨ ਸਾਡੀ 3.5 ਸਾਲ ਦੀ ਮਿਹਨਤ ਹੈ ਜੀ। मेरे नाल सारे पिंड दे जो लोग ने साथ दिता है, पंचायत मैंबर ने साथ दिता है, अफसर साहबान ने साथ दिता है, इन्हां ने सारे ने 3.5 साल च मेहनत करके सानू जिहड़ा इह अवार्ड प्राप्त होया। पुटाल कलां दे सरपंच गुरविंदर सिंह अवार्ड मिलन पिछे पिंड दे लोकां दा सहयोग मन रहे ने। दीन दयाल उपाध्याय अवार्ड लैण दे लई की पंचायत वल्लों कीता गया ओह वी सरपंच ने दस्सिया। जो इहदियां गाइडलाइन हुंदियां ने अवार्ड लैण वास्ते वी प्रोपर, जिवें ग्राम सभा करनी हुंदी है उवें असी वीडियोग्राफी करके ग्राम सभा कीतियां ने। साफ सुथरे ढंग नाल पिंड दे विच असी ने काम कीते ने, जिवें कि मैरिज पैलेस बनाया असी ने, लोकां दा इक लोकां नूं हर एक गल दे उत्ते लोकां दी सलाह लै के असी ने ग्राम सभा दे विच हिसाब किताब देना। हर 6 महीने ग्राम सभा करके पिंड दा सारा हिसाब किताब देना ते उहनां तों असी सलाह लैनी वी पिंड दे विच की काम करिए। उहनां ने साडा इन्ना साथ दित्ता है तां करके जिहड़ा साडा पिंड है अज ये अवार्ड वास्ते सिलेक्ट होया। सारी दुनिया के विच देश विदेशों के विच साडे पिंड का नाम है। ये लोगों के सहयोग करके जो होया असी इहदे लोगों का असी दिन नहीं दे सकते। पिंड दी पंचायत नूं मिलन जा रहे अवार्ड कारण पिंड के लोग भी खुश ने। साडा पिंड मशहूर हो गया तो यह तो वड्डी होर खुशी की हो सकती है। साडी पछाण इहदे नाल नौजवानों नूं शक्ति मिलेगी तो असी होर साडा पिंड असी इस अवार्ड तो संतुष्ट नहीं होवांगे, असी होर भी काम करांगे। पुटाल कलां पिंड की आबादी 6000 है ते 4300 पिंड की वोट है। केंद्र वल्लों मिलन जा रहे अवार्ड नूं लैके सरपंच गुरविंदर सिंह की खुशी का कोई टिकाणा नहीं है। मेरे पिंड के लोग आपके फेसबुक के स्टेटस वट्सएप स्टेटस ला के ये खुशी जाहर कर रहे हैं। ਇਹਦੇ ਨਾਲ ਇਕੱਲੇ ਸਾਨੂੰ ਨਹੀਂ ਲਹਿਰੇ ਹਲਕੇ ਨੂੰ ਬਹੁਤ ਖੁਸ਼ੀ ਹੈ। ਜ਼ਿਲ੍ਹੇ ਸੰਗਰੂਰ ਦਾ ਵੀ ਨਾਂ, ਪਹਿਲਾਂ ਤਾਂ ਜ਼ਿਲ੍ਹੇ ਦਾ ਨਾਂ ਆਉਂਦਾ ਹੈ, ਸਾਨੂੰ ਇਹ ਖੁਸ਼ੀ ਹੈ ਵੀ ਸਾਡੇ ਜਿਹੜਾ ਜ਼ਿਲ੍ਹੇ ਦਾ ਨਾਂ ਹੈ ਉਹ ਅਵਾਰਡ ਵਾਲੀ ਲੈਣ ਦੇ ਵਿੱਚ ਗਿਆ ਹੈ। ਸਾਡਾ ਪਿੰਡ ਤਾਂ ਬਾਅਦ 'ਚ ਆਉਂਦਾ ਹੈ। ਇਹਦੇ ਨਾਲ ਪੂਰੇ ਜ਼ਿਲ੍ਹੇ ਨੂੰ, ਹਲਕੇ ਨੂੰ ਅਤੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਹ ਅਵਾਰਡ ਨਾਲ। ਅਤੇ ਅਵਾਰਡ ਲੈਣਾ ਸੀ, ਇਹ 24 ਤਰੀਕ ਨੂੰ ਸਾਨੂੰ ਲੈਟਰ ਆਊਗਾ, ਦੱਸਣਗੇ ਵੀ ਕਿਹੜੀ ਜਗ੍ਹਾ 'ਤੇ ਜਾਣਾ। 24 ਤਰੀਕ ਨੂੰ ਸਾਨੂੰ ਅਵਾਰਡ ਮਿਲੂਗਾ ਜੀ, ਉੱਥੇ ਸਾਡੀ ਸਮੁੱਚੀ ਪੰਚਾਇਤ ਅਵਾਰਡ ਲੈਣ ਜਾਊ। ਪ੍ਰਧਾਨ ਮੰਤਰੀ, हाँ जी हाँ, जितों तक सानू पता लगे है भी पहला तो पिछली बारी दो बारी जिहड़े अवार्ड मिले ने वो करोना करके ऑनलाइन दिते ने। इस बारी सानू दस्सिया उन्होंने भी जिहड़ा ये अवार्ड है प्रधानमंत्री देणगे, बाकी 24 तरीक नू पता लगना है भी कित्थे ये मिलना है। ठीक है, सानू दस्सिया उन्होंने भी जिहड़ा अवार्ड है ये दिल्ली मिलना है, भी दिल्ली जाना है। साडी सारी पंचायत की पूरी तैयारी है भी 24 तरीक नू इकट्ठे हो के असी प्रधानमंत्री जी का धन्नवाद करांगे ते नाल ही असी अवार्ड लवांगे, जो कि साडे लई साडे इलाके लई पूरी माण दी गल है। ਕਿ ਸ਼ਹਿਰ ਦੇ ਵਿੱਚ ਸਹੂਲਤਾਂ ਨੇ ਉਹ ਤਕਰੀਬਨ ਸਾਰੀਆਂ ਸਾਡੇ ਪਿੰਡ ਦੇ ਵਿੱਚ ਹੈਗੀਆਂ ਨੇ, ਜਿਵੇਂ ਬੈਂਕ ਵੀ ਸਾਡੇ ਪਿੰਡ ਦੇ ਵਿੱਚ ਹੈ, ਗ੍ਰਿੱਡ ਵੀ ਸਾਡੇ ਪਿੰਡ ਬਣਿਆ ਹੋਇਆ, ਪੈਟਰੋਲ ਪੰਪ ਵੀ ਸਾਡੇ ਪਿੰਡ ਬਣੇ ਹੋਏ ਆ, ਅਤੇ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਵੀ ਸਾਡੇ ਪਿੰਡ 'ਚ ਬਣੇ ਹੋਏ ਨੇ। ਸਾਰੀਆਂ ਸੁਵਿਧਾ ਨੇ ਜਿਹੜੀਆਂ ਜੋ ਸ਼ਹਿਰਾਂ 'ਚ ਹੁੰਦੀਆਂ ਨੇ ਉਹ ਤਕਰੀਬਨ ਸਾਡੇ ਪਿੰਡ ਦੇ ਵਿੱਚ ਪੂਰੀਆਂ ਹੋ ਚੁੱਕੀਆਂ ਨੇ। ਜੋ ਕੋਈ ਘਾਟ ਹੈ ਉਹ ਵੀ ਤਕਰੀਬਨ ਪੂਰੀ ਹੋ ਜੂਗੀ। ਪੁਟਾਲ ਕਲਾਂ ਇਕਲੌਤਾ ਪਿੰਡ ਨਹੀਂ ਹੈ ਜਿਸ ਨੂੰ ਸਨਮਾਨਿਤ ਕੀਤਾ ਜਾਵੇਗਾ। ਪੰਜਾਬ ਦੇ ਹੋਰ ਵੀ ਕਈ ਪਿੰਡ ਨੇ ਜਿਨ੍ਹਾਂ ਨੂੰ ਕੇਂਦਰ ਸਨਮਾਨਿਤ ਕਰੇਗੀ। ਭਾਰਤ ਦੇ ਕੇਂਦਰ ਪੇਂਡੂ ਵਿਕਾਸ ਪੰਚਾਇਤ ਮੰਤਰਾਲੇ ਵੱਲੋਂ ਪੰਜਾਬ ਦੇ 7 ਪਿੰਡਾਂ ਨੂੰ ਅਵਾਰਡ ਦਿੱਤਾ ਜਾ ਰਿਹਾ ਹੈ। ਪੂਰੇ ਭਾਰਤ ਵਿੱਚ ਸਰਵੇਖਣ ਹੁੰਦਾ ਹੈ ਜਿਸ ਵਿੱਚ ਉਹਨਾਂ ਦੇ ਸਰਵਪੱਖੀ ਵਿਕਾਸ ਨੂੰ ਲੈ ਕੇ ਅਵਾਰਡ ਦਿੱਤਾ ਜਾਂਦਾ ਹੈ। ਇਹੀ ਪਿੰਡ ਜ਼ਿਲ੍ਹਾ ਸੰਗਰੂਰ ਦਾ ਇੱਕ ਪਿੰਡ ਜਿਹੜਾ ਪਟਾਲ ਕਲਾ ਪਿੰਡ ਹੈ, ਉਸ ਨੂੰ ਵੀ ਅਵਾਰਡ ਦਿੱਤਾ ਜਾਊਗਾ। 24 ਅਪ੍ਰੈਲ ਨੂੰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਇਸ ਨੂੰ ਪਿੰਡ ਨੂੰ ਪੰਚਾਇਤ ਨੂੰ ਅਵਾਰਡ ਦੇਣਗੇ।
दीन दयाल उपाध्याय अवार्ड हर वरे दिता जांदा है। पंचायत दिवस मौके अवार्ड दी वंड हुंदी है। देश भर दे स्मार्ट पिंडां नूं अवार्ड मिलदा है। पिंडां दीआं सहूलतां नूं देख के अवार्ड दे लई चोण कीती जांदी है। अवार्ड देण तों पहलां केंद्र दी टीम दौरा करदी है। पिंड दीआं सहूलतां दा निरीक्षण करन तों बाद ही पिंड दी चोण कीती जांदी है। ਪੁਟਾਲ ਕਲਾਂ ਪਿੰਡ ਨੂੰ ਅਵਾਰਡ ਕਿਉਂ ਮਿਲ ਰਿਹਾ ਹੈ ਇਹ ਤਾਂ ਤੁਸੀਂ ਜਾਣ ਚੁੱਕੇ ਹੋ ਤੇ ਇਹ ਖਾਸ ਉਪਰਾਲਾ ਕਿਉਂ ਅਤੇ ਕਿਵੇਂ ਕੀਤਾ ਗਿਆ ਦੱਸਾਂਗੇ ਬ੍ਰੇਕ ਤੋਂ ਬਾਅਦ। ਪੁਟਾਲ ਕਲਾਂ ਪਿੰਡ ਨੂੰ ਅਵਾਰਡ ਦਿਵਾਉਣ ਦੇ ਵਿੱਚ ਸਭ ਤੋਂ ਵੱਡਾ ਅਤੇ ਅਹਿਮ ਯੋਗਦਾਨ ਪਿੰਡ ਦੇ ਸਰਪੰਚ ਗੁਰਵਿੰਦਰ ਸਿੰਘ ਦਾ ਰਿਹਾ, ਜਿਨ੍ਹਾਂ ਨੇ ਆਪਣੇ ਪੰਚਾਇਤ ਮੈਂਬਰਾਂ ਨੂੰ ਪ੍ਰੇਰਿਆ ਅਤੇ 3.5 ਸਾਲ ਸਖ਼ਤ ਮਿਹਨਤ ਕੀਤੀ ਅਤੇ ਇਹੀ ਕੀਤੀ ਮਿਹਨਤ ਅੱਜ ਰੰਗ ਲਿਆਈ ਹੈ। ਪੰਜਾਬ ਦਾ ਪਿੰਡ ਪੁਟਾਲ ਕਲਾਂ ਕੁਝ ਦਿਨਾਂ ਬਾਅਦ ਪੂਰੇ ਦੇਸ਼ 'ਚ ਛਾ ਜਾਏਗਾ। ਅਜਿਹਾ ਇਸ ਲਈ ਕਿਉਂਕਿ 24 ਅਪ੍ਰੈਲ ਨੂੰ ਦੇਸ਼ ਦੀਆਂ ਬਾਕੀ ਚੁਣੀਆਂ ਗਈਆਂ ਖਾਸ ਪੰਚਾਇਤਾਂ ਨਾਲ ਪੁਟਾਲ ਕਲਾਂ ਦੀ ਪੰਚਾਇਤ ਦਾ ਵੀ ਸਨਮਾਨ ਹੋਵੇਗਾ। ਇਸ ਪਿੰਡ ਵਿੱਚ ਹਰ ਉਹ ਸਹੂਲਤ ਮੌਜੂਦ ਹੈ ਜਿਸ ਦੀ ਆਮ ਤੌਰ ਤੇ ਜ਼ਰੂਰਤ ਪੈਂਦੀ ਹੈ। ਪੰਚਾਇਤ ਨੇ 3.5 ਸਾਲ ਪਹਿਲਾਂ ਸੁਪਨਾ ਦੇਖਿਆ ਸੀ ਪਿੰਡ ਨੂੰ ਪੰਜਾਬ ਦਾ ਹੀ ਨਹੀਂ ਬਲਕਿ ਦੇਸ਼ ਦੇ ਵਿੱਚ ਸਭ ਤੋਂ ਵੱਧ ਸਹੂਲਤਾਂ ਭਰਪੂਰ ਪਿੰਡ ਬਣਾਉਣ ਦਾ, ਜਿੱਥੇ ਵਸਦੇ ਲੋਕਾਂ ਨੂੰ ਕਿਸੇ ਵੀ ਪ੍ਰਕਾਰ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ। 3.5 ਸਾਲਾਂ ਦੀ ਕੀਤੀ ਮਿਹਨਤ ਰੰਗ ਲਿਆਈ। ਪਿੰਡ ਦੀ ਪੰਚਾਇਤ ਨੇ ਸਰਬ ਪੱਖੀ ਵਿਕਾਸ ਦੇ ਕੰਮ ਕਰਵਾਏ ਜਿਸ ਕਾਰਨ ਹੁਣ ਅਵਾਰਡ ਦੀ ਹੱਕਦਾਰ ਬਣ ਸਕੀ ਹੈ। ਵੀ ਸੁਪਨਾ ਸੀ ਵੀ ਜੋ ਸਾਡਾ ਪਿੰਡ ਹੈ ਚੰਗੀਆਂ ਬੁਲੰਦੀਆਂ ਨੂੰ ਛੂਹੇ। ਅਸੀਂ ਨੇ ਜਿਹੜੇ ਕੰਮ ਨੇ ਤਕਰੀਬਨ ਜੋ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਨੇ ਉਹ ਅਸੀਂ ਨੇ ਸਾਡੇ ਜਿਹੜੇ ਕੰਮ ਨੇ ਤਕਰੀਬਨ ਸਾਡੇ ਹੋਏ ਗਏ। ਜੇ ਆਪਾਂ ਸਟਾਰਟਿੰਗ ਕਰੀਏ, ਸਟਾਰਟਿੰਗ 'ਚ ਅਸੀਂ ਨੇ CCTV ਕੈਮਰੇ ਲਾਏ ਜੋ ਕਿ ਪਿੰਡ ਦੇ ਵਿੱਚ ਕੋਈ ਮਾੜਾ ਅੰਸਰ ਕੋਈ ਗਲਤ ਗਤੀਵਿਧੀ ਨਾ ਕਰ ਸਕੇ। ਨਾਲੇ ਅਸੀਂ ਨੇ ਮੈਰਿਜ ਪੈਲਸ ਤਿਆਰ ਕੀਤਾ। ਹਰੇਕ ਗਰੀਬ ਮਾਂ ਬਾਪ ਦਾ ਸੁਪਨਾ ਹੁੰਦਾ ਵੀ ਸਾਡਾ ਬੱਚੇ ਦਾ ਵਿਆਹ ਹੈ ਜਿਹੜਾ ਚੰਗੇ ਪੈਲਸ 'ਚ ਹੋਵੇ, ਪਰ ਮਹਿੰਗਾਈ ਦਾ ਯੁੱਗ ਹੋਣ ਕਰਕੇ ਉਹਨਾਂ ਦਾ ਇਹ ਸੁਪਨਾ ਮਰ ਜਾਂਦਾ ਸੀ ਜੋ ਸਾਡੀ ਪੰਚਾਇਤ ਨੇ ਪੂਰਾ ਕੀਤਾ। ਪਿੰਡ ਵਿੱਚ 2,51,00,000 ਰੁਪਏ ਦੀ ਲਾਗਤ ਦੇ ਨਾਲ ਗਲੀਆਂ ਨੂੰ ਪੱਕਾ ਕੀਤਾ ਗਿਆ, ਜਿਸ ਦੇ ਨਾਲ ਨਾਲ ਸਬਮਰਸੀਬਲ ਮੋਟਰਾਂ ਅਤੇ ਧਰਮਸ਼ਾਲਾਵਾਂ ਨੂੰ ਬਣਵਾਉਣ ਦਾ ਕੰਮ ਵੀ ਕੀਤਾ ਗਿਆ। ਸੜਕਾਂ ਬਣਾਉਣ ਦੇ ਲਈ ਸਹਿਯੋਗ ਸਰਕਾਰ ਤੋਂ ਲਿਆ ਗਿਆ। ਤਕਰੀਬਨ 35-40 ਇੰਟਰਲੋਕ ਨਾਲ ਗਲੀਆਂ ਬਣਾਈਆਂ, ਬਾਹਰ ਫਿਰਨੀ ਦੇ ਉੱਤੇ ਸੜਕਾਂ ਸਰਕਾਰ ਦੀ ਸਹਿਯੋਗ ਨਾਲ ਅਸੀਂ ਨੇ 18 ਫੁੱਟੇ ਰੋਡ ਨੇ ਉਹ ਤਕਰੀਬਨ ਪਿੰਡ ਦੇ ਵਿੱਚ ਜਿਹੜੇ ਅੰਦਰਲੀਆਂ ਸੜਕਾਂ ਨੇ ਉਹ ਬਣਾਈਆਂ ਅਸੀਂ ਨੇ। ਉਹ ਤੋਂ ਬਾਅਦ 25-30 ਅਸੀਂ ਨੇ ਸਮਰਸੀਬਲ ਮੋਟਰਾਂ ਲਾ ਕੇ ਜੋ ਗਰੀਬ ਪਰਿਵਾਰ ਸੀ ਉਹਨਾਂ ਨੂੰ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕੀਤਾ। ਸਰਕਾਰੀ ਸਕੂਲ ਦੇ ਵਿੱਚ 4 ਦੀਵਾਰੀ ਟਰੈਕ, ਸਕੂਲ ਦੇ ਰਸਤੇ, ਸਕੂਲ ਦੇ ਬਾਥਰੂਮ ਤਕਰੀਬਨ ਵੀ ਉਹ ਵੀ ਸਾਡਾ ਕੰਮ ਹੈ ਜਿਹੜਾ ਕੰਪਲੀਟ ਹੋ ਗਿਆ। ਪਿੰਡ ਦੇ ਵਿੱਚ ਸਹੂਲਤਾਂ ਦੇਣ ਦਾ ਉਪਰਾਲਾ ਪਿੰਡ ਦੀ ਪੰਚਾਇਤ ਵੱਲੋਂ ਕੀਤਾ ਗਿਆ, ਨਾਲ ਹੀ ਇੱਕ ਵੱਡਾ ਕੰਮ ਵੀ ਕੀਤਾ ਗਿਆ ਜਿਸ ਦੀ ਅੱਜ ਪਿੰਡਾਂ ਨੂੰ ਬਹੁਤ ਲੋੜ ਹੈ ਅਤੇ ਉਹ ਹੈ ਜਾਤ ਪਾਤ ਨੂੰ ਖਤਮ ਕਰਨਾ। ਜਾਤ ਪਾਤ ਨੂੰ ਖਤਮ ਕਰਨ ਦੇ ਲਈ ਵੀ ਖਾਸ ਉਪਰਾਲਾ ਕੀਤਾ ਗਿਆ। ਜਿਵੇਂ ਕੋਈ ਸ਼ਮਸ਼ਾਨ ਘਾਟ ਸੀ ਸਾਡੇ ਵੱਖੋ ਵੱਖ ਸ਼ਮਸ਼ਾਨ ਘਾਟ ਸੀ ਉਹ ਵੀ ਅਸੀਂ ਨੇ ਵੀ ਜਾਤ ਪਾਤ ਦਾ ਬਖਰੇਵਾਂ ਦੂਰ ਕਰਦੇ ਹੋਣੇ ਅਸੀਂ ਨੇ ਇੱਕ ਸ਼ਮਸ਼ਾਨ ਘਾਟ ਕਰਤਾ ਵੀ ਜੋ ਜਾਤ ਪਾਤ ਪਿੰਡ ਦੇ ਵਿੱਚ ਨਾ ਰਹੇ। ਪਿੰਡਾਂ ਦੇ ਵਿੱਚ ਹਮੇਸ਼ਾ ਲੋਕਾਂ ਦੇ ਸਰਕਾਰਾਂ ਨਾਲ ਸ਼ਿਕਵੇ ਰਹਿੰਦੇ ਨੇ, ਪਰ ਪੁਟਾਲ ਕਲਾਂ ਦੀ ਪੰਚਾਇਤ ਨੇ ਆਪਣੇ ਦਮ ਤੇ ਇੰਨਾ ਕੰਮ ਕਰ ਲਿਆ ਕਿ ਹੁਣ ਉਲਾਂਭੇ ਦੇਣ ਦੀ ਲੋੜ ਹੀ ਨਹੀਂ ਰਹੀ ਹੈ। ਕੋਈ ਐਡੀ ਮੰਗ ਨਹੀਂ ਹੈ ਜੀ, ਤਕਰੀਬਨ ਜਿਹੜੇ ਕੰਮ ਨੇ ਉਹ ਹੋ ਚੁੱਕੇ ਨੇ। ਉਹਦੇ ਲਈ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਅਸੀਂ ਪੰਜਾਬ ਸਰਕਾਰ ਦਾ ਅਤੇ ਕੇਂਦਰ ਸਰਕਾਰ ਦਾ ਧੰਨਵਾਦ ਕਰਦੇ ਹਾਂ। ਜੋ ਵੀ ਕੋਈ ਛੋਟੀਆਂ ਮੋਟੀਆਂ ਮੁਸ਼ਕਲਾਂ ਆਉਂਦੀਆਂ ਨੇ ਉਹ ਅਸੀਂ ਆਪਦੇ ਲੈਵਲ ਦੇ ਉੱਤੇ ਜਾਂ ਅਸੀਂ ਆਪਦੇ ਲੀਡਰ ਨੂੰ ਮਿਲ ਕੇ ਉਹ ਆਪਦੀਆਂ ਮੁਸ਼ਕਲਾਂ ਨੇ ਜਿਹੜੀਆਂ ਪੂਰੀਆਂ ਕਰ ਲੈਂਦੇ ਹਾਂ। ਵੀ ਕੋਈ ਐਡੀ ਜ਼ਿਆਦਾ ਉਹ ਨਹੀਂ ਹੈ, ਠੀਕ ਹੈ ਛੋਟਾ ਮੋਟਾ ਪ੍ਰੋਬਲਮ ਹੁੰਦੀ ਹੈ ਜਿਵੇਂ ਮਨਰੇਗਾ ਦੀ ਹੋ ਗਈ, ਰੁਜ਼ਗਾਰ ਦੀ, ਉਹ ਵੀ ਚਲੋ ਸਾਨੂੰ ਵਿਸ਼ਵਾਸ ਦਿਵਾਉਂਦੇ ਨੇ ਅਫਸਰ, ਉਹ ਵੀ ਨਾਲ ਦੀ ਨਾਲੇ ਸਾਡੀ ਜਿਹੜੀ ਮੰਗ ਹੈ ਪੂਰੀ ਹੋ ਜਾਂਦੀ ਹੈ। ਕੋਈ ਵੱਡਾ ਇਸ਼ੂ ਨਹੀਂ ਹੈ ਵੀ ਅਸੀਂ ਕਹਿ ਸਕਦੇ ਹਾਂ ਵੀ ਬਾਹਲੀ ਇਹ ਚੀਜ਼ ਨਾਲ ਕੋਈ ਪੰਚਾਇਤ ਦੀ ਕੋਈ ਬਾਹਲੀ ਵੱਡੀ ਮੰਗ ਹੈ ਜੀ। ਤਕਰੀਬਨ ਸਾਡਾ ਜਿਹੜਾ ਕੰਮ ਹੈ ਪਿੰਡ ਹੈ ਉਹ ਬਹੁਤ ਅੱਛੇ ਵਿਕਾਸ ਹੈ।
ਪੁਟਾਲ ਕਲਾਂ ਦੀ ਪੰਚਾਇਤ ਤੋਂ ਬਾਕੀ ਪਿੰਡਾਂ ਦੀ ਪੰਚਾਇਤ ਨੂੰ ਵੀ ਸਿੱਖਣ ਦੀ ਲੋੜ ਹੈ ਕਿਉਂਕਿ ਪਿੰਡ ਆਤਮ ਨਿਰਭਰ ਬਣ ਚੁੱਕਿਆ ਹੈ। ਪੰਚਾਇਤ ਨੇ ਦੂਜਿਆਂ ਅੱਗੇ ਵੀ ਵੱਖਰੀ ਮਿਸਾਲ ਪੇਸ਼ ਕਰ ਦਿੱਤੀ ਹੈ। ਆਤਮ ਨਿਰਭਰ ਪੰਚਾਇਤ ਬਣਦੀ ਜਾ ਰਹੀ ਹੈ। ਪਹਿਲਾਂ ਪੰਚਾਇਤਾਂ ਨੂੰ ਹੁਣ ਵੀ ਆਪਾਂ ਦੇਖਦੇ ਹਾਂ ਜੋ ਪੰਚਾਇਤਾਂ ਨੇ ਸਰਕਾਰ ਦੇ ਫੰਡ ਦੇ ਉੱਤੇ ਨਿਰਭਰ ਰਹਿੰਦੀਆਂ ਨੇ, ਪਰ ਅਸੀਂ ਨੇ ਆਪਦੇ ਸੋਰਸ ਇਹੋ ਜਿਹੇ ਪੈਦਾ ਕਰ ਰਹੇ ਹਾਂ ਜਿਵੇਂ ਕਿ ਆਪਾਂ ਮੈਰਿਜ ਪੈਲਸ ਲਾ ਲਓ, ਨਾਲੇ ਤਾਂ ਇਹਦੇ ਨਾਲ ਗਰੀਬਾਂ ਨੂੰ ਫਾਇਦਾ ਹੁੰਦਾ ਹੈ, ਨਾਲੇ ਇਹਦੀ ਅਸੀਂ ਨੇ 5100 ਫੀਸ ਰੱਖੀ ਹੈ ਵੀ ਗਰੀਬ ਪਰਿਵਾਰ ਨੂੰ ਜਿਹੜਾ ਉਹ ਪੈਸੇ ਬਚ ਜਾਂਦੇ ਨੇ ਉਹ ਅਸੀਂ ਪੰਚਾਇਤ ਦੇ ਖਾਤੇ ਜਮ੍ਹਾਂ ਕਰਾ ਕੇ ਅਸੀਂ ਪਿੰਡ ਦੇ ਵਿਕਾਸ ਦੇ ਉੱਤੇ ਉਹ ਪੈਸਾ ਲਾਉਂਦੇ ਹਾਂ। ਨਾਲ ਹੀ ਅਸੀਂ ਨੇ ਵਾਤਾਵਰਨ ਨੂੰ ਬਚਾਉਣ ਵਾਸਤੇ ਇੱਕ ਸੁਪਰ ਸੀਡਰ ਲਿੱਤਾ ਹੋਇਆ ਪਰਾਲੀ ਨੂੰ ਅੱਗ ਨਾ ਲੱਗੇ, ਜਿਹੜਾ ਵਾਤਾਵਰਨ ਸਾਫ਼ ਰਹੇ। ਉਹ ਤੋਂ ਵੀ ਪੰਚਾਇਤ ਨੂੰ ਆਮਦਨ ਆਉਣ ਲੱਗ ਗਈ ਕਿਉਂਕਿ ਇੱਕ ਏਕੜ ਦਾ 200 ਰੁਪਇਆ ਲੈ ਕੇ ਉਹ ਪੰਚਾਇਤ ਦੇ ਵਿੱਚ ਖਾਤੇ ਜਮ੍ਹਾਂ ਹੁੰਦਾ ਜੀ। ਪੰਚਾਇਤ ਦੀਆਂ ਦੁਕਾਨਾਂ ਤੋਂ ਅਸੀਂ ਨੇ ਆਮਦਨ ਪੈਦਾ ਕਰ ਲਈ ਅਤੇ ਪੰਚਾਇਤ ਵੀ ਅਸੀਂ ਵਸੀਲੇ ਪੈਦਾ ਕਰ ਰਹੇ ਹਾਂ ਹਰ ਇੱਕ ਤਰ੍ਹਾਂ ਦੇ। ਜਿਵੇਂ ਹੁਣ ਸਾਡੀ ਸਟਾਰਟਿੰਗ ਹੋਣ ਜਾ ਰਹੀ, ਅਸੀਂ ਪਾਣੀ ਹੈ ਜਿਹੜਾ ਗੰਦਾ ਪਾਣੀ ਉਹਨੂੰ ਸਾਫ਼ ਕਰਕੇ ਸਿੰਚਾਈ ਯੋਗ ਬਣਾ ਕੇ ਉਹਦਾ ਵੀ ਅਸੀਂ ਜੋ ਪੈਸੇ ਨੇ ਪੰਚਾਇਤ ਦੇ ਪਿੰਡ ਦੇ ਵਿਕਾਸ ਦੇ ਉੱਤੇ ਖਰਚ ਕਰਾਂਗੇ। ਸਾਡੀ ਪੰਚਾਇਤ ਹੈ ਜਿਹੜੀ ਆਤਮ ਨਿਰਭਰ ਬਣਨ ਜਾ ਰਹੀ। ਇਸ ਖਾਸ ਪੇਸ਼ਕਸ਼ ਦੇ ਵਿੱਚ ਵੇਲਾ ਹੋ ਗਿਆ ਇੱਕ ਹੋਰ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਦਿਖਾਵਾਂਗੇ ਪੰਜਾਬ ਦੇ ਪਿੰਡ ਦਾ ਪਹਿਲਾ ਏਸੀ ਬੱਸ ਅੱਡਾ। ਸ਼ਹਿਰਾਂ ਦੇ ਵਿੱਚ ਬਣੇ ਏਸੀ ਬੱਸ ਅੱਡੇ ਤੁਸੀਂ ਆਮ ਦੇਖੇ ਹੋਣਗੇ, ਪਰ ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਪਹਿਲਾ ਏਸੀ ਬੱਸ ਅੱਡਾ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਕਿ ਪੁਟਾਲ ਕਲਾਂ ਪਿੰਡ ਦੇ ਵਿੱਚ ਬਣਾਇਆ ਗਿਆ। ਹੋਰ ਕਿਹੜੀਆਂ ਕਿਹੜੀਆਂ ਇਸ ਪਿੰਡ ਦੇ ਵਿੱਚ ਸਹੂਲਤਾਂ ਦਿੱਤੀਆਂ ਗਈਆਂ ਨੇ ਜਿਨ੍ਹਾਂ ਕਰਕੇ ਕੇਂਦਰ ਦੇ ਵੱਲੋਂ ਇਸ ਪਿੰਡ ਨੂੰ ਅਵਾਰਡ ਮਿਲਣ ਜਾ ਰਿਹਾ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ। ਇਹ ਇਮਾਰਤ ਇੱਕ ਘਰ ਦੀ ਤਰ੍ਹਾਂ ਲੱਗ ਰਹੀ ਹੈ, ਪਰ ਇਹ ਪਿੰਡ ਪੁਟਾਲ ਕਲਾਂ ਦਾ ਬੱਸ ਸਟੈਂਡ ਹੈ। ਬੱਸ ਅੱਡਾ ਫੁੱਲੀ ਏਸੀ ਹੈ। ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਬਣਿਆ ਇਹ ਪਹਿਲਾ ਏਸੀ ਬੱਸ ਅੱਡਾ ਵੀ ਹੈ। ਬੱਸ ਅੱਡੇ ਦੇ ਅੰਦਰ ਪੱਖਾ ਵੀ ਲਾਇਆ ਗਿਆ, ਬੱਸ ਅੱਡੇ ਨੂੰ ਬਾਹਰੋਂ ਸਜਾਇਆ ਵੀ ਗਿਆ। ਸਾਡਾ ਜਿਹੜਾ ਪਿੰਡ ਦਾ ਨਾਂ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਪੂਰਾ ਜਿਹੜਾ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਸਾਡਾ ਪਿੰਡ ਦਾ ਜਿਹੜਾ ਨਾਮ ਬਣੇ, ਉਹਦੇ ਲਈ ਅਸੀਂ ਨੇ ਲੋਕਾਂ ਦੀ ਸਹੂਲਤ ਨੂੰ ਵੀ ਦੇਖਦੇ ਹੋਏ ਜਿਹੜੇ ਆਲੇ ਦੁਆਲੇ ਨੇ ਵੀ ਆਪਾਂ ਆਲੇ ਦੁਆਲੇ ਪਿੰਡ ਅਸੀਂ ਨੇ ਦੇਖੇ ਜਾਂ ਅਸੀਂ ਸਰਕਾਰਾਂ ਤੋਂ ਸੁਣਦੇ ਹੁੰਦੇ ਸੀ ਵੀ ਅਸੀਂ ਏਸੀ ਬੱਸ ਸਟੈਂਡ ਬਣਾਉਣਾ ਪੰਜਾਬ ਦੇ ਵਿੱਚ, ਉਹ ਕਿਤੇ ਨਾ ਕਿਤੇ ਸਾਡੇ ਦਿਮਾਗ ਦੇ ਵਿੱਚ ਉਹ ਗੱਲ ਸੀ ਵੀ ਜੇ ਉਹਨਾਂ ਤੋਂ ਨਹੀਂ ਬਣਿਆ, ਜਿਵੇਂ ਪਿੱਛੇ ਜੀ ਅਸੀਂ ਸੁਣਿਆ ਸੀ ਵੀ ਮੋਹਾਲੀ ਏਸੀ ਬੱਸ ਸਟੈਂਡ ਬਣਨਾ ਹੈ, ਵੀ ਉਹਨਾਂ ਨਹੀਂ ਬਣਿਆ, ਸਾਡੇ ਦਿਮਾਗ ਦੇ ਵਿੱਚ ਸੀ ਵੀ ਅਸੀਂ ਆਪਣੇ ਪਿੰਡ ਨੂੰ ਇਹ ਸਹੂਲਤ ਦਈਏ ਤਾਂ ਜੋ ਜਿਹੜਾ ਕੰਮ ਵੱਡੀਆਂ ਵੱਡੀਆਂ ਸਰਕਾਰਾਂ ਮੁੱਖ ਮੰਤਰੀਆਂ ਤੋਂ ਨਹੀਂ ਬਣਿਆ ਤਾਂ ਅਸੀਂ ਆਪ ਕਰ ਸਕੀਏ, ਜਿਹਦੇ ਨਾਲ ਸਾਡਾ ਪਿੰਡ ਹੈ ਜਿਹੜਾ ਪੂਰੇ ਪੰਜਾਬ ਲੈਵਲ 'ਤੇ ਹਿੰਦੁਸਤਾਨ ਲੈਵਲ ਦੇ ਉੱਤੇ ਏਸੀ ਬੱਸ ਸਟੈਂਡ ਬਣਾਏ ਤੋਂ ਪੂਰਾ ਮਸ਼ਹੂਰ ਹੋਇਆ। ਬੱਸ ਅੱਡੇ ਦੇ ਅੰਦਰ CCTV ਵੀ ਲਾਏ ਗਏ ਨੇ। ਇਹ ਕੈਮਰਾ ਹਰ ਆਉਣ ਜਾਣ ਵਾਲੇ ਤੇ ਨਿਗਰਾਨੀ ਰੱਖਦਾ ਹੈ। CCTV ਬੱਸ ਅੱਡੇ ਤੇ ਨਹੀਂ ਬਲਕਿ ਪਿੰਡ ਦੇ ਕੋਨੇ ਕੋਨੇ ਦੇ ਵਿੱਚ ਲਾਏ ਗਏ ਨੇ। CCTV ਕੈਮਰੇ ਦੇ ਇਹ ਹਾਈਟੈਕ ਕੈਮਰੇ ਨੇ ਜੀ, ਇਹ ਜਿਹੜਾ ਮੰਨ ਲਓ ਵੀ ਮੇਨ ਜਿਹੜਾ ਇਹਦਾ ਕੰਟਰੋਲ ਰੂਮ ਹੈ ਉਹ ਆਪਣੇ ਘਰੇ ਹੈ, 24 ਘੰਟੇ ਸਾਡੀ ਨਿਗਰਾਨੀ ਹੈ। ਇਹਦੇ ਨਾਲ ਕੀ ਹੈ, CCTV ਕੈਮਰੇ ਨਾਲ ਕੋਈ ਲੜਕੀਆਂ ਨੇ ਜਾਂ ਔਰਤਾਂ ਨੇ ਉਹ ਸੁਰੱਖਿਅਤ ਮਹਿਸੂਸ ਕਰਦੀਆਂ ਨੇ, ਕੋਈ ਸ਼ਰਾਰਤੀ ਅੰਸਰ ਤੋਂ ਉਹਨਾਂ ਨੂੰ ਕੋਈ ਖਤਰਾ ਨਹੀਂ, ਤਾਂ ਕਰਕੇ ਵੀ ਅੰਦਰ ਵੀ CCTV ਕੈਮਰਾ ਲੱਗਿਆ ਹੋਇਆ ਤੇ ਬੱਸ ਸਟੈਂਡ ਦੀ ਬਾਹਰਲੀ ਸਾਈਡ ਵੀ ਜਿਹੜਾ CCTV ਕੈਮਰਾ ਲੱਗਿਆ। ਪੁਟਾਲ ਕਲਾਂ ਦੇ ਵਿੱਚ ਆਲੀਸ਼ਾਨ ਮੈਰਿਜ ਪੈਲੇਸ ਵੀ ਬਣਿਆ ਹੋਇਆ, ਇਸ ਦੀ ਦਿੱਖ ਕਿਸੇ ਚੰਗੇ ਪੈਲੇਸ ਦੀ ਤਰ੍ਹਾਂ ਲੱਗਦੀ ਹੈ। ਹਰੇਕ ਗਰੀਬ ਮਾਂ ਬਾਪ ਦਾ ਸੁਪਨਾ ਹੁੰਦਾ ਵੀ ਸਾਡਾ ਬੱਚੇ ਦਾ ਵਿਆਹ ਹੈ ਜਿਹੜਾ ਚੰਗੇ ਪੈਲਸ 'ਚ ਹੋਵੇ, ਪਰ ਮਹਿੰਗਾਈ ਦਾ ਯੁੱਗ ਹੋਣ ਕਰਕੇ ਉਹਨਾਂ ਦਾ ਇਹ ਸੁਪਨਾ ਮਰ ਜਾਂਦਾ ਸੀ ਜੋ ਸਾਡੀ ਪੰਚਾਇਤ ਨੇ ਪੂਰਾ ਕੀਤਾ। ਅੱਜ ਕੱਲ੍ਹ ਵਾਤਾਵਰਨ ਨੂੰ ਬਚਾਉਣ ਦਾ ਹੋਕਾ ਤਾਂ ਹਰ ਕੋਈ ਦੇ ਰਿਹਾ, ਪਰ ਅਮਲੀ ਜਾਮਾ ਪਹਿਨਾਉਣ ਨੂੰ ਕਿਸੇ ਦਾ ਮਨ ਨਹੀਂ ਕਰਦਾ। ਵਾਤਾਵਰਨ ਨੂੰ ਕਿਵੇਂ ਬਚਾਉਣਾ ਹੈ ਇਹ ਵੀ ਪੁਟਾਲ ਕਲਾਂ ਤੋਂ ਹੀ ਸਿੱਖਿਆ ਜਾ ਸਕਦਾ ਹੈ। ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਦੇ ਉੱਤੇ ਤਕਰੀਬਨ 1200 ਬੂਟਾ ਲਾਇਆ ਜੀ ਅਸੀਂ ਨੇ, ਉਹ ਬੂਟਾ ਲਾ ਕੇ ਬੂਟੇ ਜੰਗਲ ਦਾ ਰੂਪ ਧਾਰ ਕਰ ਚੁੱਕਿਆ 2 ਸਾਲਾਂ ਦੇ ਵਿੱਚ। ਠੀਕ ਹੈ ਬੂਟੇ ਛੋਟੇ ਨੇ ਵੀ, ਪਰ ਕੋਈ ਇਹ ਨਹੀਂ ਹੈ ਵੀ ਜਿਵੇਂ ਪਿੰਡਾਂ 'ਚ ਫੋਰਮੈਲਿਟੀ ਤੌਰ 'ਤੇ ਬੂਟੇ ਲੱਗੇ ਸੀ, ਅਸੀਂ ਦੇਖ ਰੇਖ ਕੀਤੀ ਹੈ। ਆਹ ਤੁਸੀਂ ਪੂਰਾ ਪੈਲਸ ਦੇਖ ਸਕਦੇ ਹੋ,
कम से कम 500-600 बूटा तो असी उरे पैलस च लगे हुए शमशान घाट च बूटे जिथे भी सानू जगह लग मिली भी हाँ इतने आप बूटे ला सकते हैं। साड़ी पंचायत ने पिंड नू हरिया भरिया रखण दे विच पूरा योगदान करिया। पिंड दीआं कुछ खास सहूलतां तां तुसीं देख चुके हो पर पिंड दे लोकां दे वल्लों सिक्ख्या नू लै के किहड़े किहड़े कार्ज किते गए ने दिखावांगे ब्रेक तों बाद। सिक्ख्या मनुख की मुढ़ली जरूरत है और सिक्ख्या तो बिना मनुख अधूरा भी रहिंदा है पर भुटाल कलां पिंड दे विच सिक्ख्या नूं भी खास महत्ता दिती गई है। पिंड दे विच जिथे एक सरकारी सीनियर सैकेंडरी स्कूल है ते नाल ही एक लाइब्रेरी भी बनाई गई है जो कि फुली एसी है और इस लाइब्रेरी दे विच दूरों दूरों विद्यार्थी भी पढ़न आउंदे ने। होर सेहत नूं लै के भी की पिंड दे विच प्रबंध ने उह भी देखदे आ। सिक्ख्या के खेतर विच भी पिंड पिछे नहीं है। यह पिंड का सरकारी सीनियर सैकेंडरी स्कूल है। स्कूल की बिल्डिंग तो लैके खेड ग्राउंड तक हर चंगी सुविधा दी गई है। स्कूल विच साफ सफाई का भी खास ख्याल रखा जाता है। स्कूल के नाल नाल पिंड विच लाइब्रेरी का भी खास प्रबंध है। लाइब्रेरी भी फुली एसी है। वड्डी गल नौजवान इस लाइब्रेरी के विच पढ़न भी आ रहे ने। बाहरों अलग अलग पिंडां तों मुंडे पढ़न आउंदे ने जो कि गरीब घर आते हैं जो साधन वह घर के नहीं मुहैया होंगे वो इस लाइब्रेरी के मुहैया ने। बहुत महंगी किताबा ने कंपीटिशन दियाँ जो साड़ी पंचायत इस सू सहायता दे रही है। आने वाली पीढ़ी है वो लिए बहुत वधिया जिवें कहिंदे सुनेहा है ता कि जो अपने बच्चे बाहर जा रहे हैं उन्होंने इतने रह के भी वो अपना काम कर सकते हैं तो सारे पिंड माहौल होना चाहिए बच्चों पढ़ने वास्ते। नेड़े नेड़े होर पिंड बहुत ज़्यादा मतलब खुले खुले लाइब्रेरियां है पर उत्थे इदां दा माहौल नहीं मिलता। असी भी तकरीबन 14-15 किलोमीटर तो आने पिंड सिक्ख वास तो रोज़ सवेरे 9 बजे आई दे ते 6-7 बजे जाने शाम नूं ते वधिया पढ़ाई हुंदी है जी उरे ते सारे मुंडे ने जिहड़े रल के पढ़ते हैं एक दूजे नूं दसदे भी ने। नवीं किताबां दी जे सानूं किसी चीज़ की लोड़ हुंदी है तो सरपंच साहब ने ते सानूं कह भी रखे कि लिस्ट बना के सानूं किताबां दी दिओ जेकर होर कोई इंफ्रास्ट्रक्चर दी लोड़ है ते वो दस देने असी सरपंच साहब भी साड़ी मदद करते हैं ते बाकी जिहड़े इत्थों दी मान लो कमेटी है अपनी गऊशाला दी ते वो भी कितने ना कितने साड़ी मदद करते हैं ते खास करके सरपंच साहब का मैं धन्नवाद करना चाहूँगा भी इन्होंने बहुत ज़्यादा साड़ी मदद करी है। भुटाल कलां पिंड विच सिक्ख्या दे नाल नाल बच्चों ते नौजवानों नूं तंदुरुस्त रखण दा भी खास उपराला किया गया। पिंड विच खेड ग्राउंड बनाया गया जिथे नौजवान वख-वख खेडां खेडदे ने। पिंड दे विच वालीबाल का ग्राउंड है ये एक आप वालीबाल का ग्राउंड नहीं कह सकते इनू ये अपने पंजाब अपने जिहड़े पिंड दे नौजवान वीर ने उन्होंने एक आवाज़ नूं बुलंद कीता है। ये की है जिहड़े अपने पिंड दे नौजवान वीर आ गए तो जिहड़े विदेशों के जिहड़े मेरे पिंड दे बैठे ने उन्होंने सज्जना अते जिहड़े मुलाजम वीर ने उन्होंने सदका जिहड़ा ये अपना जिहड़ा वालीबाल का ग्राउंड है ये शाम जिवें छोटे बच्चे आउंदे ने उन्होंने वास्ते एक सेध है। जिमें छोटे बच्चे आप कहते हैं कि कोरी सलेट होंगे ने जिमें जिहा जिहा उन्होंने लिखा उदा का उन्होंने सीखने मिलता है ना। जो ये वालीबाल का ग्राउंड इदा दीज़ा खेडने चीज़ा ग्राउंड देखते हैं वो तो उन्होंने एक मानसिकता जी वधिया सैट होंगे विचार ने जोड़े वो वधिया होंगे ने गे। पिंड विच जिम भी बन के लगभग तैयार हो चुके हैं। जिम के विच भी एसी का प्रबंध किया गया। नौजवानों नशियां तो दूर रखने लिए असी ने जिम आप देख के जिमें असी देखते हाँ भी मोहाली वर्गे चंडीगढ़ वर्गे शहर च एसी लग के प्रोपर जिम्मा होंदिया ने साडा भी उही सुपना सी पंचायत का भी उस तरीके असी जिम तैयार करिए साडी जिम है जिहड़ी एसी लग के तैयार तकरीबन हो गई है। भुटाल कलां होरां पिंडां लई भी मिसाल बनिया है। जिथे एक पासे लोग सरकारां वल देखदे रह जांदे ने उत्थे इस पिंड ने अपने पद्धर ते कम करके दिखाया कि जेकर कुछ करन दा जज्बा होवे तां हर मुकाम हासिल कीता जा सकदा है। ये वो पिंड सी जिथे तुसीं वख-वख तस्वीरां देखियां क्योंकि हर शहरां दे विच मौजूद हुंदियां ऐसियां सहूलतां जो इस पिंड विच मिल रहियां ने। इस पिंड दे सरपंच दी तरां होर पिंड दीआं पंचायतां वल्लों भी इहो जिहे उपराले करने चाहीदे आ ਤਾਂ ਜੋ ਪੰਜਾਬ ਨੂੰ ਵੱਧ ਤੋਂ ਵੱਧ ਅਵਾਰਡ ਮਿਲ ਸਕਣ ਔਰ ਪੰਜਾਬ ਨੂੰ ਸੋਹਣਾ ਸੁਨੱਖਿਆ ਬਣਾਇਆ ਜਾ ਸਕੇ। ਅਨਿਲ ਜੈਨ, ਸੰਗਰੂਰ, ABP ਸਾਂਝਾ। ਇਸ ਖਾਸ ਪੇਸ਼ਕਸ਼ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਤੋਂ ਇਜਾਜ਼ਤ, ਪਰ ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ ABP ਸਾਂਝਾ ਦੇ ਨਾਲ।